बाउल या हालांद साण एक साण दूजे जीता जीतू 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 जान साण सारे एक नारायण सिंह ये मैं मुड़िया मुड़िया कठिया साड़ी नाल खेलते रहना साड़ी नाल जड़ी सी ये वगदी सी बड़ी छप्पड़ बने बड़ी वगदी रही बीबियां दुध ला के ठंडे करके चाटियां जी चाटियां खड़िया वगदी बड़ा मीक भी पोज से छाली मार कुड़िया भी गिरियां खान बिची ना उजर रही उत्तों मन बंद भी लगते रही किसी कभी नहीं थी आखिया वो तो ही कुड़िया ही क्यों खेल दो वो तो एक गल ही मार दीजिए आज तो जीजिया पंद्रह मजी भी नहीं लिया ईमान न लस्सी और कभी भी बेच नहीं जब वो तो थे दुध राजो हाँ दुध भी किसान बेचने का पता ही कौन से होता वखो वख धर्मां दे लोग इको पिंड विच इको थां ते रल के रहिंदे होंदे सन ते बड़े प्यार नाल रहिंदे होंदे सन बिलकुल ते फिर जदों उजाड़े पए सन ते फिर की हालात होए ते पहला ते ए कि तुसी मैनूं अपना नाम दसो तुहाडा नाम की है रियासत अली रियासत अली जी अबी होरां दा की नाम सी गुलाम अली है ते जिहड़े तुहाडे दादी हरी सन उहनां दा अल्लाह दित्ता अल्लाह दित्ता जात केड़ी है अपनी कौन होंदे हो चट्ठे चट्ठे जट अलग ही सारा चट्ठियां दा जी ए दसो जदों पाकिस्तान बनिया सी जी उदों तुसी किड्डे कु होंदे सो 15 सालां पंद्रह कु वरियां दे है सो हां अपना जिहड़ा ए पिंड है जिथे असीं बैठे हां इहदा नां की है सलोक है पूरा नां की है इहदा पाया खन चट्ठा तो उ तो मन ना सलो खी गए ना पिंड सारे पता है चट्ठे ही सलो भी जिला के तहसील केड़ी है कुदरा वाला हाँ जी तहसील वजीराबाद हाँ जी सलो की तो जेडे सच्चे खब्बे आले दुआले कोई पिंड ने ना जी उन्ना कोई छह सत्त पिंड का नाम दस दौ इधर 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 एक मड़ी आला है हाँ जी एक रुख दो रुख ने हाँ जी एक बारह दरी एक शहर रसूल नगर ते उदो मन परा महाराज ने नूरपुर जाम के दिलपुर ने अच्छा जे गल की जाए 1947 तू पहला दी जी ते उदों जेड़ा है अपना पिंड है जी ए उदों किड्डा कु होंदा सी किन्ने कु घर सन एरिया च पिंड ओ तो ढेर सारा है हाँ पिंड ओ हूँ तो मन बड़ा वजन लग पाया ना वो तो पिंड चंगा पला सी है जी वड्डा पिंड सी हाँ ते पिंड दे विच केड़े केड़े लोग रहिंदे सन मुसलमान चट्ठे है सन चट्ठे ओ ते है सन ते नाल दूजियां कमी बलादरियां भी है सन कमी नहीं होंदे सन जिला भी होंदे सन मोची भी होंदे सन तरहान भी होंदे सन हाँ जी जेड़े गैर मुस्लिम लोग सन जी ਉਹ ਕਿਹੜੇ ਕਿਹੜੇ ਸਨ ਪਿੰਡ ਵਿੱਚ ਬ੍ਰਾਹਮਣ ਅਤੇ ਖੱਤਰੀ ਵੀ ਹੈ ਸਨ ਹਾਂਜੀ ਖੱਤਰੀ ਵੀ ਆਏ ਹਾਂਜੀ ਸਿੱਖ ਕੋਈ ਨਹੀਂ ਸੀ ਖੱਤਰੀ ਵੀ ਆਏ ਸਨ ਉਹਨਾਂ ਦੇ ਕਿੰਨੇ ਕੁ ਘਰ ਸਨ ਪਿੰਡ ਵਿੱਚ ਚਾਲੀ ਪੰਤਾਲੀ ਘਰ ਆਏ ਸਨ ਫਿਰ ਤਾਂ ਚੰਗੇ ਭਲੇ ਸਨ ਉਹ ਪਿੰਡ ਦੇ ਵਿੱਚ ਹਾਂ ਨਹੀਂ ਬਥੇਰੇ ਸਨ ਹਾਂਜੀ ਉਹਨਾਂ ਦੇ ਵਿੱਚ ਜਿਹੜੇ ਕੋਈ ਸਿਰ ਕਢਵੇਂ ਬੰਦੇ ਸਨ ਜਿਨ੍ਹਾਂ ਨੂੰ ਪਿੰਡ ਜਾਣਦਾ ਸੀ ਵੱਡੇ ਵਡੇਰੇ ਉਹ ਕਿਹੜੇ ਕਿਹੜੇ ਸਨ ਉਹਨਾਂ ਦੇ ਵਿੱਚ ਉਹਨਾਂ ਦੇ ਨਾਂ ਕੀ ਸਨ ਖੱਤਰੀਆਂ ਹਾਂਜੀ ਖੱਤਰੀਆਂ ਵਿੱਚੋਂ ਐਡਾ ਨਾ ਮੈਂ ਤੁਹਾਨੂੰ ਦੱਸਾਂ ਜੇ ਮੈਨੂੰ ਕੋਈ ਪਤਾ ਨਹੀਂ ਸੀ ਕਿ ਉਹਨੇ ਇੱਕ ਬਾਊਲ ਆਲੰਦ ਸਨ ਇੱਕ ਸਨ ਦੂਜੇ ਜੀਤਾ ਜੀਤੂ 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 ਜਾਣ ਸਨ ਸਾਰੇ ਇੱਕ ਨਾਰਾਇਣ ਸਿੰਘ
दुकान ओना उमरा ही ना बजामा मजूमा नहीं कोई अखरोटा खरा को खीरा तार लिया कोई तार छाट लिया गया उन्होंने सुनना सिंह थी और दुकान थी आई भी अजा दुकाना बेच आई अजा वो तो मनाम सा मैंने कोई ले पिंड के उदू नंबरदार किन्ने होंगे सन तुम याद है दो केड़े केड़े एक अल्लाह दिता एक रियासत दी ते जमीन जड़ी है जी ये सारी चट्ठियां दी सी मुसलमाना दी नहीं खतरियां दी है अच्छा जी हां खतरियां खतरियां दी भी जमीन है इस पिंड च जी वो तो अंदर से जो खतरियां दी इतने जमीन जड़ी है वो काटी लगी जो बड़े मालक सन मारो भी ने फार्म आए हैं उन्होंने बार अल्लाह एक किसी ने मदरसियों जा लगी किसी ने चुआचियों जा लगी किसी ने मुरलाया लग गई आज कर अच्छा तुम 15 वरिया दसो उदू ये दसो कि कोई कुछ डंग स्कूले भी गए सो उन्होंने दिन के कौन नहीं आखो गया जाए मैं उन्होंने क्यों आखा मैं नहीं चलो ये दसो किन्ने कु दिहाड़े गए सो कोई महीना दो जिथे अगे सी शुरू तो स्कूल जे इथे अल्लाह जन्नत सब स्कूल मास्टर फजल लाई सी है बहुत लायक बंदा सी वो फौज हो गया वो तो पिछे फिर पिंड जाइए अपना जेड़े कोई को पढ़ते रहने पूरे ही पढ़े अपना मास्टर लग जाते सर अज तो तलीम बड़ी किसी की होता ना नौकरी भी अजना भी लगती नहीं बिल्कुल हाँ पिंड ने मैं देखा बड़ी तरक्की की है सारे सारे पिंड ने तरक्की की है लेकिन पिंड कोई कच्चा घर नहीं है अपना जरा सलो के चट्ठा पिंड मंडियाला हो गया अज ती जो पिंड जाओगे ना उश है पक्की अज कोई कट कदम भी नहीं किसी पिंड भी तो उन्होंने ज्यों ज्यों जिथे जिथे है कोई कट तो कोई नहीं ना करता जो को ना हाथ पवे ना ना पढ़ सके जो पे तो अपना पूरा मकान बनाए ਤੁਹਾਡੇ ਨਾਲ ਸਕੂਲੇ ਕੋਈ ਖੱਤਰੀਆਂ ਦਾ ਬਲ ਪੜਦਾ ਹੁੰਦਾ ਸੀ ਜਾਂ ਨਹੀਂ ਨਹੀਂ ਜੇ ਜੇ ਅਸੀਂ ਸਕੂਲ ਤੇ ਜਾਣ ਜਾਵੇ ਉਹਨਾਂ ਦਾ ਟੁੱਟੜ ਗਏ ਖੱਤਰੀ ਦੇ ਹਾਂ ਠੀਕ ਹੈ ਮਸੀਤਾਂ ਪਿੰਡ ਵਿੱਚ ਕਿੰਨੀਆਂ ਹੁੰਦੀਆਂ ਸਨ ਉਦੋਂ ਮਸੀਤਾਂ ਹਾਂਜੀ ਮਸੀਤਾਂ ਉਹ ਤੇ ਬੇੜੇ ਸਨ ਤ੍ਰੈ ਇਹ ਕੇ ਸੀ ਇੱਕ ਉੱਥੇ ਦੇ ਇੱਕ ਲਾਂਦੇ ਛਾਏ ਇਹ ਤ੍ਰੈ ਮਸੀਤਾਂ ਹੁਣ ਤੇ ਬੜੀਆਂ ਮਸੀਤਾਂ ਹੋ ਗਈਆਂ ਨੇ ਉਹਨਾਂ ਦੀ ਕੋਈ ਜਿੱਥੇ ਉਹ ਪੂਜਾ ਪਾਠ ਕਰਦੇ ਸਨ ਕੋਈ ਧਰਮਸ਼ਾਲਾ ਹੈ ਸੀ ਉਹਨਾਂ ਦੀ ਕਿਹੜਾ ਮੱਥਾ ਟੇਕਦੇ ਹੋ ਇਹਨਾਂ ਖੱਤਰੀ ਛੱਤਰੀ ਵਾਹ ਹਾਂ ਤੇ ਇਹਨਾਂ ਦੀ ਜਿਹੜੀ ਆਬਾਦੀ ਸੀ ਇਹਨਾਂ ਦੀ ਜੀ ਉਹ ਰਲਵੀਂ ਸੀ ਪਿੰਡ ਵਿੱਚ ਕਿ ਜਾਂ ਫਿਰ ਇੱਕ ਪਾਸੇ ਸੀ ਨਹੀਂ ਵੇਖੀ ਪਿੰਡ ਰਲਵੇਂ ਘਰ ਸਨ ਸਾਰਿਆਂ ਦਾ ਹਾਂ ਸਾਰੇ ਜੀ ਖਿਲਰੇ ਪੁਲਰੇ ਘਰ ਸਾਰੇ ਦਾ ਕੋਈ ਇੱਕ ਪਾਸੇ ਨਹੀਂ ਲੈਣਾ ਉਹਦਾ ਅਸੀਂ ਇੱਕ ਵਿਸ਼ਕਾਰ ਨਾ ਹੁੰਦੇ ਇੱਕ ਪਾਸਾ ਹੀ ਮਹੱਲਾ ਹੀ ਹੋਣਾ ਆਹ ਵਿੱਚ ਲੋਕ ਜੋ ਦੁਆਏ ਦੂਜੇ ਵੀ ਆ ਸਨ ਵਿਸ਼ਕਾਰ ਦੇ ਸਨ ਉਹ ਵੀ ਆ ਸਨ ਆਈ ਕਰਕੇ ਆ ਸਨ ਹੋਰ ਕੋਈ ਆਏ ਜਾਏ ਇੱਕ ਪਾਸੇ ਦੇ ਉਹ ਕੋਈ ਨਹੀਂ ਸਨ ਮੁਸਲਮਾਨਾਂ ਵਿੱਚੋਂ ਹਾਂ ਉਦੋਂ ਵੱਡਾ ਜ਼ਿਮੀਂਦਾਰ ਕੌਣ ਸੀ ਪਿੰਡ ਵਿੱਚ ਉਹ ਹੁਣ ਪਹਿਲੇ ਤਾਂ ਅਸੀਂ ਚੌਧਰੀ ਸਰਦਾਰ ਹਾਂ ਸੀ ਬਹੁਤ ਹੋ ਗਏ ਉਸ ਲਈ ਉਸ अच्छा जेडे पिंड दे दुआले खूह होंदे सन जी ओदों इन्हां दे नाम होंदे सन जी ते खूहां दे नाम की सन खूहां दे नाम किसे दा मेर खाना सी किसे दा मेर प्याला सी कोई टक्की आला सी कोई थोबे आला सी कोई विजला सी कोई नाड़ियां आला सी
ਕੋਈ ਬਾਗ ਵਾਲਾ ਸੀ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਹੈ ਪਿੰਡ ਜਾਂ ਆਲੇ ਦੁਆਲੇ ਦੇ ਪਿੰਡ ਤੁਸੀਂ ਇੱਥੇ ਕੋਈ ਮੇਲਾ ਵੇਖਿਆ ਕੋਈ ਲੱਗਦਾ ਹੁੰਦਾ ਸੀ ਮੇਲਾ ਤਗੜਾ ਚੰਗਾ ਇੱਥੇ ਨਿਆ ਕੋਈ ਨਹੀਂ ਲੱਗਾ ਔਰ ਛਾਣਿਆ ਛੁਣਿਆ ਦਾ ਜਿਹੜਾ ਇਹ ਹੁੰਦਾ ਸੀ ਔਰ ਨਿਆ ਕੋਈ ਨਹੀਂ ਲੱਗਾ ਆਲੇ ਦੁਆਲੇ ਦੇ ਕਿਸੇ ਪਿੰਡ 'ਚ ਖਤਮ ਹੋ ਗਿਆ ਜਾਂਦੇ ਹੀ ਕੋਈ ਨਹੀਂ ਇਹ ਦੱਸੋ ਕਿ ਜਿਹੜੇ ਪਿੰਡ 'ਚ ਖੱਤਰੀ ਰਹਿੰਦੇ ਸਨ ਉਹਨਾਂ ਦਾ ਮੁਸਲਮਾਨਾਂ ਦੇ ਨਾਲ ਰਹਿਣ ਸਹਿਣ ਪਰਿਵਰਤਨ ਕਿੰਝ ਦਾ ਹੁੰਦਾ ਹੁੰਦਾ ਸੀ ਆਬਾ ਵਿੱਚ ਵਰਤਣ ਉਹ ਤੇ ਪਹਿਲਾਂ ਮੁਸਲਮਾਨ ਜਿਹੜੇ ਸਨ ਇਹਨਾਂ ਕਿਸੇ ਘੱਟ ਕੋਈ ਕੋਈ ਟੁੱਕਰ ਸ਼ੁੱਕਰ ਨਹੀਂ ਜੇ ਕਰਦਾਈ ਇਹਨਾਂ ਦੀ ਰਹਿੰਦੇ ਸਨ ਉਹ ਤੇ ਮਾਏ ਉਹ ਜਿਹੜਾ ਪੈਸਾ ਬੜਾ ਪੈਸਾ ਮੋਰੀ ਵਾਲਾ ਹੁੰਦਾ ਸੀ ਇਹ ਬੜਾ ਕੰਮ ਕਰਦਾ ਸੀ ਅੱਜ ਦੱਸੋ ਅਧਾਰਾ ਨਹੀਂ ਕਰਦੇ ਹੈਂ ਸਬੂਤ ਬਗੈਰ ਜੱਟ ਜ਼ਮੀਨਦਾਰ ਹੋ ਕੇ ਮਰਬਿਆਂ ਕਿੱਲਿਆਂ ਦੇ ਮਾਲਕ ਹੋ ਕੇ ਤਾਂ ਵੀ ਥੱਲੇ ਲੱਗੇ ਰਹਿੰਦੇ ਥੱਲੇ ਇੰਨੀਆਂ ਗੱਲ ਪਰ ਉਹ ਤਾਂ ਅੰਦਰ ਸੇ ਕੱਖ ਵੇ ਉਹ ਤੇ ਮਾੜਾ ਬੰਦਾ ਕਰ ਵੀ ਕੋਈ ਨਹੀਂ ਵਾਹੀ ਵੀ ਦਾ ਵੀ ਨਾ ਕੋਈ ਬੱਚੇ ਤੁਹਾਡੀ ਨਾ ਬਸ ਨਾ ਦੀ ਮਰਬੇ ਕਿੱਲੇ ਹੁੰਦੇ ਸਨ ਹਾਂ ਅੱਜ ਹੁਣ ਤੁਹਾਨੂੰ ਦੱਸਿਆ ਜੇ ਅੱਜ 4-5 ਕਿੱਲੇ ਲੋਕ ਵੀ ਬਾਦਸ਼ਾਹ ਬਣੇ ਰਹਿਣ ਸਹਿਣ ਉਹਨਾਂ ਦੇ ਨਾਲ ਵਧੀਆ ਕੋਈ ਕਦੀ ਪਿੰਡ 'ਚ ਲੜਾਈ ਛੜਾਈ ਨਹੀਂ ਸੀ ਹੋਈ ਹੈ ਉਹਨਾਂ ਦੇ ਨਾਲ ਨਹੀਂ ਕੋਈ ਬਿਲਕੁਲ ਖਤਰੀਆਂ ਨਾਲ ਕਿਸੇ ਦੀ ਲੜਾਈ ਨਹੀਂ ਨਾ ਖਤਰੀਆਂ ਫਿਰ ਇਹ ਦੱਸੋ ਕਿ ਜਦੋਂ ਲੋਕ ਰਲ ਕੇ ਆਪਸ 'ਚ ਰਹਿੰਦੇ ਹੁੰਦੇ ਸਨ ਅਤੇ ਜਦੋਂ ਫਿਰ ਵੰਡ ਹੋਈ ਸੀ ਉਦੋਂ ਫਿਰ ਕੀ ਹੋਇਆ ਸੀ ਪਿੰਡ 'ਚ ਕਿੰਝ ਦੇ ਹਾਲਾਤ ਹੋਏ ਸਨ ਫਿਰ ਉਦੋਂ ਉਹ ਲੋਕ ਇੱਥੇ ਉਹਨਾਂ ਦੇ ਨਾਲ ਉਹਨਾਂ ਨੂੰ ਕਿਸੇ ਨੇ ਮਾਰਿਆ ਮੁਰਿਆ ਤੇ ਨਹੀਂ ਸੀ ਨਾ ਨਾ ਬਿਲਕੁਲ ਕਿਸੇ ਹੱਥ ਵੀ ਨਹੀਂ ਸੀ ਜਿਹੜੇ ਇੱਥੇ ਪਾਣੀ ਦੁਆਰਾ ਰਹੇ ਵੀ ਨੇ ਬਿਲਕੁਲ ਕਿਸੇ ਦੇ ਵੀ ਯਾਰ ਉਹਨਾਂ ਨੂੰ ਹੱਥ ਨਹੀਂ ਲਾਇਆ ਨਾ ਮਾਰਿਆ ਤੇ ਪਿੰਡ 'ਚੋਂ ਉਹ ਜਦੋਂ ਨਿਕਲੇ ਸਨ ਤੁਹਾਨੂੰ ਯਾਦ ਹੈ ਉਦੋਂ ਕਿਹੜਾ ਵੇਲਾ ਸੀ ਇਕੱਠੇ ਹੋ ਕੇ ਨਿਕਲੇ ਸਨ ਕਿ ਅੱਡੋ ਅੱਡ ਗਏ ਸਨ ਅੱਡੋ ਅੱਡ ਕਿਸੇ ਨੇ ਵੇਖ ਕਿਸੇ ਨੇ 4 ਕਾਰ ਅੱਬਲ ਲੈ ਗਏ ਫਿਰ ਆਏ 4 ਕਾਰ ਫਿਰ ਲੈ ਗਏ ਆਂ ਕਰਕੇ ਇਕੱਠੇ ਕੋਈ ਨਹੀਂ ਲੈ ਇਕੱਠੇ ਗਏ ਜਾਂਦੇ ਸਨ ਜਿਹੜੇ ਦੁਆਲੇ ਜਾਂ ਪਿੰਡਾਂ 'ਚ ਸਿੱਖ ਸਨ ਉਹ ਇਕੱਠੇ ਜਾਂਦੇ ਸਨ ਇਹ ਜਿਹੜੇ ਖੱਤਰੀ ਲੋਕ ਬਚਾਰੇ ਚੰਗੇ ਸਨ ਇਹ ਪੂਰੇ ਜਿਹੇ ਆਏ ਸਨ ਇਹ ਜਿਉਂ ਜਿਉਂ ਉਹ ਬਾਅਦ ਨਾ ਕੋਈ ਅੱਜ ਲੈ ਗਿਆ ਕੋਈ ਉਰਦੂ ਲੰਘਣ ਮੇਰੀ ਆਇਆ ਤੇ ਉਹਨਾਂ ਲੈ ਗਏ ਆਪਣੇ ਜਿਹੜੇ ਨਾਲ ਦੇ ਪਿੰਡ ਨੇ ਇਹਨਾਂ 'ਚੋਂ ਕਿਹੜਾ ਪਿੰਡ ਸੀ ਜਿਹੜਾ ਕੋਈ ਤਗੜਾ ਸਿੱਖਾਂ ਦਾ ਪਿੰਡ ਹੋਏ ਜਿੱਥੇ ਨੀਰੇ ਸਿੱਖ ਰਹਿੰਦੇ ਹੋਣ ਜਾਂ ਬਹੁਤੇ ਸਿੱਖ ਰਹਿੰਦੇ ਹੋਣ ਕਿਸੇ ਪਿੰਡ 'ਚ ਇੱਥੇ ਆ ਕੋਟਾਲੀ ਵਾਲਾ ਸਿੱਖ ਬਾਏ ਹਾਂਜੀ ਅਤੇ ਨਿੱਕੀ ਰੁੱਖੇ 'ਚ ਵੀ ਨਿੱਕੇ ਰੁੱਖ ਜਿਹੜੇ ਸਨ ਵੱਡਿਆਂ ਰੁੱਖਾਂ ਦੇ ਸਾਰੇ ਸਿੱਖ ਸਨ ਨਿੱਕਿਆਂ ਨਿੱਕੇ ਰੁੱਖ ਜਿਹੜੇ ਸਨ ਉਹਨਾਂ ਦੇ ਵਿੱਚ ਸਿੱਖ ਸਨ ਹਾਂਜੀ ਹੈਂਜੀ ਅਤੇ ਜਿਹੜਾ ਮਰੀ ਵਾਲਾ ਹੈ ਉਹਨਾਂ ਵਿੱਚ ਵੀ ਆਇਆ ਸਾਡੇ ਪਿੰਡ 'ਚ ਦੁਆਲੇ ਪਾਸੇ ਸਾਰਿਆਂ ਪਿੰਡਾਂ ਨਾਲ ਸਾਡੇ ਪਿੰਡ 'ਚ ਖੱਤਰੀ ਸਨ ਅਤੇ ਆਲੇ ਦੁਆਲੇ ਜਿਹੜੇ ਪਿੰਡ ਨੇ ਜਿਵੇਂ ਮੰਡਿਆਲਾ ਹੋ ਗਿਆ ਇੱਥੇ ਵੀ ਅਮਨ ਨਹੀਂ ਰਿਹਾ ਸੀ ਉਦੋਂ ਇੱਥੇ ਦੁਆਲੇ ਪਾਸੇ ਨਾ ਮਾਰ ਕੁਟਾਈ ਬਥੇਰੀ ਬਣਿਆ ਕੀਤੀ ਉਹ ਆਪੋ ਆਪਣੇ ਜਿਉਂ ਜਿਉਂ ਉਹ ਤਾਂ ਦੁੱਖਾਂ ਨੇ ਔਰ ਸਾਡਾ ਪਿੰਡ ਜਿਹੜਾ ਸੀ ਉਹ ਖੱਤਰੀ ਜਿਹੜੇ ਸਨ ਉਹਨਾਂ ਵਿਚਾਰੇ ਕਿਸੇ ਨਾਲ ਉਹ ਨਹੀਂ ਕੀਤੀ ਕਿਸੇ ਉਹਨਾਂ ਨੇ ਛੇੜਿਆ ਅਤੇ ਜਿਨ੍ਹਾਂ ਨਾਲ ਉਹ ਖਾਂਦੇ ਸਨ ਉਹਨਾਂ ਨੂੰ ਮੁੜ ਉਹਨਾਂ ਦਾ ਹੀ ਵਿਆਹ ਆ ਗਿਆ ਜੀ ਇੱਕ ਮੁੜ ਉਹਨਾਂ ਹੀ ਵੱਡੇ ਬਚੇਰੇ ਮਾਰੇ ਟੁੱਟ ਠੀਕ ਹੈ ਅਤੇ ਇਹ ਦੱਸੋ ਕਿ ਉਦੋਂ ਜਿਹੜੇ ਬਲ ਨੇ
ਤੇ ਰਾਤ ਨੂੰ ਖੇਡਾਂ ਖੇਡਦੇ ਹੁੰਦੇ ਸਨ ਪਿੰਡ ਵਿੱਚ? ਬੜੀਆਂ ਖੇਡਦੇ ਸਨ, ਲੇਕਿਨ ਬਾਲ ਸਾਰੀ ਸਾਰੀ ਰਾਤ ਚੰਨੇ ਚਾਨੀਆਂ ਨੂੰ ਖੇਡਦੇ ਰਹੇ। ਹਾਂ ਹਾਂ, ਕੋਈ ਉਹ ਤਾਂ ਇਹ ਸੀਗੇ, ਕੋਈ ਪੁੱਛ ਪਗੜ ਨਹੀਂ ਸੀ, ਕੋਈ ਕੋਈ ਨਹੀਂ ਸੀ ਬਾਲਾਂ ਨੂੰ ਬਾਏ ਅਤੇ ਨਾ ਕਿਸੇ। ਹੁਣ ਅੱਜ ਤਾਂ ਤੁਹਾਨੂੰ ਦੱਸਿਆ ਜੇ ਨਸ਼ਈ ਲੋਕ ਨੇ, ਅੱਜ ਕੋਈ ਜਿਹੜਾ ਉਹ ਨਿਕਲ ਦਿੰਦਾ ਕਿਸੇ ਨੂੰ ਬਾਹਰ ਨਹੀਂ ਦੇਖਦਾ, ਅਤੇ ਉਹ ਤਾਂ ਇਹ ਗੱਲ ਹੀ ਕੋਈ ਨਹੀਂ ਸੀ, ਬਸ ਭਲੇ ਮਾਣਾ ਚਾਹੇ ਸਾਰੇ ਸਾਰੇ ਕੁੜੀਆਂ ਮੁੰਡਿਆਂ ਇਕੱਠਿਆਂ ਸਾਰੀ ਰਾਤ ਖੇਡਦੇ ਰਹਿਣਾ। ਸਾਡੀ ਨਾਲ ਜਿਹੜੀ ਸੀ ਇਹ ਵਗਦੀ ਸੀ ਬੜੀ, ਹੁਣ ਜਿਹੜੀ ਛੱਪੜ ਬਣਿਆ ਇਹ ਬੜੀ ਵਗਦੀ ਸੀ, ਅਤੇ ਬੀਬੀਆਂ ਦੁੱਧ ਲੈ ਕੇ ਇਹਦੇ ਵਿੱਚ ਠੰਡੇ ਕਰਕੇ ਚਾਟੀਆਂ ਜੀਆਂ ਚਾਟੀਆਂ ਖਾਣੀਆਂ ਠੰਡੇ ਕਰਕੇ, ਆਪਣਾ ਵਗਦੀ ਬੜਾ ਸੀ। ਅਤੇ ਮੁੰਡੀਕ ਵੀ ਆ ਪੁੱਜ ਅਤੇ ਛਾਲੀ ਮਾਰ, ਕੁੜੀਆਂ ਵੀ ਜਿਹੜੀਆਂ ਸਨ ਵਿੱਚ ਹੀ ਨਾ ਉੱਜਦੇ ਰਹਿੰਦੀਆਂ ਸਨ, ਉੱਤੋਂ ਮੁੜ ਬੰਦੇ ਵੀ ਲੱਗਦੇ ਰਹਿੰਦੇ ਸਨ। ਇਹ ਕਿਸੇ ਕਦੇ ਨਹੀਂ ਸੀ ਆਖਿਆ ਉਹ ਤੁਸੀਂ ਕੁੜੀਆਂ ਹੀ ਕਿਉਂ ਖੇਡਦੇ, ਉਹ ਤਾਂ ਇਹ ਗੱਲ ਹੀ ਮਾਰ ਦਿੰਦੇ ਇਮਾਨ ਨਾਲ। ਮੈਂ ਚਾਹੁੰਦਾ ਉਹ ਬੰਦਾ ਹੀ ਉਹ ਵੇਲੇ ਚੰਗਾ ਸੀ, ਬੰਦੇ ਨੇ ਖਾ ਖਿਆ ਜੀ। ਅੱਜ ਤਾਂ ਭੈਣ ਦੋ ਜਿਹੜੇ ਚੌਂ ਸਾਲਾਂ ਦੇ ਨਹੀਂ ਹੁੰਦੇ, ਅਤੇ ਉਹ ਅੱਗੋਂ ਮੋਰਾਂ ਦੇ ਲੱਗ ਪਈ ਇਹਨੂੰ ਖਿਲਾਉਣ ਕੀ ਜਾਂਦੇ। ਹਾਂ ਉਹ ਵੇਲਾ ਮੈਂ ਨਾ ਉਹ ਹੀ ਚੰਗਾ ਸੀ, ਅੱਲਾ ਦੀ ਕਸਮ ਹੈ। ਆਪ ਖੇਡਦੇ ਰਹੇ ਹਾਂ ਕੁੜੀਆਂ ਨੂੰ ਨੰਗ ਪਣਾਂਗੀਆਂ, ਅਤੇ ਉੱਤੋਂ ਬੰਦਿਆਂ ਲੱਗੀਆਂ ਮੁੰਡੇ ਕਈ ਫੋਲ ਅਤੇ ਛਾਲੀ ਨੰਗ ਪਣਾਂਗੀਆਂ ਲ ਅਤੇ ਵਿੱਚ ਹੀ ਕੁੱਦਿਆ ਰਹਿਣਾ, ਅਤੇ ਉੱਤੋਂ ਜ਼ਿਮੀਦਾਰ ਵੀ ਸਾਰੇ ਜਿਹੜੇ ਖੂਹਾਂ ਤੋਂ ਲੋਕ ਆਉਣਾ ਦੁਪਹਿਰੀ ਆਇਆ ਜਾਣ, ਉਹਨਾਂ ਦੇ ਉਹਨਾਂ ਇੱਕ ਦਿਹਾੜੀ ਨਹੀਂ ਆਖਿਆ ਤੁਸੀਂ ਕੀ ਕਰਦੇ ਹੋ, ਕਿਉਂ ਕੁੜੀਆਂ ਹੀ ਖੇਡੋ, ਪਰ ਪਤਾ ਹੀ ਕਿਸੇ ਨੇ ਇਹ ਗੱਲ ਬਣੀ। ਅੱਜ ਤਾਂ ਗੱਲ ਇਹ ਵੀ ਅੱਜ ਤਾਂ ਜਿਹੜਾ ਜਿਹਦੀ ਜਿਹਦੀ ਵੀ ਕੁੜੀ ਹੈ ਨਾ ਉਹ ਕਿਸੇ ਦੇ ਘਰ ਜਾਏ ਨਾ ਤਾਂ ਵੰਗ ਵੀ ਜਾਣੇ ਨਹੀਂ ਹੈ, ਕੱਛਾ ਪਾ ਗਿਆ ਮਾਂ ਜਾਂ ਮੁੰਗਾ ਕੋਈ ਬਾਲ ਜਾਏ ਨੰਗਾ ਉਹ ਤਾਂ ਨਹੀਂ ਜਾਣੇ ਹੋਵੇ, ਮਾਂ ਨਾ ਨੰਗਾ ਲਗਾ ਖੇਡਣਾ ਬਹੁਤ ਚੜ੍ਹ ਪਾਉਣ ਦੱਸਿਆ ਜੇ ਪਤਾ ਹੀ ਪੈਣੇ ਕਿਸੇ ਕਰੀ ਆਖੀ। ਦੁੱਧ ਘਿਓ ਖਾਣ ਪੀਣ ਖੁੱਲ੍ਹਾ ਉਹ ਤਾਂ ਵੇਚਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀ, ਕਿਸੇ ਨੂੰ ਪਤਾ ਹੀ ਕੋਈ ਨਹੀਂ ਸੀ। ਅੱਜ ਤਾਂ ਜੀਆਂ 15 ਮੱਝੀ ਵੀ ਨਹੀਂ ਲਿਆ ਰਹੀਆਂ, ਇਮਾਨ ਨਾਲ ਲੱਸੀ ਉਹ ਕਰੀ ਵੀ ਕਰ ਦਿੱਤੀ ਵੇਚਣੇ। ਉਹ ਤਾਂ ਦੁੱਧ ਦਾ ਰੱਜ ਹੋਣਾ ਦੁੱਧ ਵੀ, ਅਤੇ ਕਿਸੇ ਨੂੰ ਵੇਚਣ ਦਾ ਪਤਾ ਹੀ ਕੋਈ ਨਹੀਂ ਸੀ ਹੁੰਦਾ, ਅਤੇ ਉਹ ਤਾਂ ਸਾਡੀਆਂ ਜਿਹੜੀਆਂ ਮਾਵਾਂ ਸਨ ਨਾ ਉਹ ਵਾਢੀ ਆਉਣੀ ਨਾ ਅਤੇ ਕਮੀਆਂ ਮਾਉਣਾ ਕਿਸੇ ਤਰਖਾਣ ਕਿਸੇ ਲਾਟ ਜਾਣਾ ਵਾਢੀ, ਅਤੇ ਜ਼ਿਮੀਦਾਰ ਨੇ ਕਿਸੇ ਆਖਿਆ ਨਹੀਂ ਆ ਲੈ ਜਾ ਲਈ ਘਿਓ ਜਰਾ ਵਾਢੀ ਜਾਂਦਾ ਰੋਟੀ ਚੁੱਕਣੀ ਹੈ। ਅੱਜ ਹੁਣ ਤੁਸੀਂ ਦੱਸੋ ਬੰਦਾ ਮਾਰੀਏ ਦੁੱਧ ਘਿਓ ਨਹੀਂ ਲੱਗਦਾ, ਅੱਜ ਦਾ ਵਕਤ ਉਹ ਜਾ ਰਿਹਾ ਚੰਗੇ ਵੇਲੇ ਸਨ ਇਨਸਾਨ ਵਾਲੇ ਵੇਲੇ ਸਨ। ਇਹ ਦੱਸੋ ਕਿ ਉਦੋਂ ਜਦੋਂ ਦੁਪਹਿਰ ਹੁੰਦੀ ਸੀ ਅਤੇ ਪਿੰਡ ਦੇ ਜਿਹੜੇ ਆਂਢ ਗੁਆਂਢ ਦੇ ਲੋਕ ਹੁੰਦੇ ਨੇ ਆਪਸ ਵਿੱਚ ਉਹ ਰਲ ਕੇ ਅਤੇ ਰੁੱਖਾਂ ਦੀ ਛਾਵੇਂ ਬਹਿੰਦੇ ਹੁੰਦੇ ਸਾਰੇ ਬਹਿੰਦੇ ਜਿੱਥੇ ਛਾਂ ਹੋਣੀ ਬੀਬੀਆਂ ਵੀ ਬੈਠੀਆਂ ਰਹਿਣਾ, ਆਂਢ ਗੁਆਂਢ ਜਿਹੜੇ ਨੇੜੇ ਜਣਿਆਂ ਵੀ ਬੈਠਿਆ ਰਹਿਣ। ਬੀਬੀਆਂ ਕੰਮ ਕੀ ਕਰਨਾ ਸੀ, ਬੀਬੀਆਂ ਜਾਂ ਚਰਖਾ ਹੀ ਲਾਉਂਦੀਆਂ ਸਨ, ਹੋਰ ਕਿਹੜਾ ਕੰਮ ਲਾਉਣਾ ਜੀ, ਕਿਸੇ ਨੂੰ ਸਿਲਾਈ ਦੀ ਜਾਂਚ ਹੋਈ ਜਾਂ ਸਵੈਟਰ ਵੀ ਕੱਢਦੀ ਹੈ, ਨਹੀਂ ਤਾਂ ਬਾਹੀਆਂ ਚਰਖਾ ਹੀ ਲਿਆਉਂਦੇ ਸਨ ਜਾਂ ਸੇਵੀਆਂ ਵੱਟਣੀਆਂ ਜੰਦਰੀਆਂ ਲੈ ਆਉਂਦੀਆਂ। ਚਰਖੇ ਦੀ ਆਵਾਜ਼ ਯਾਦ ਜੇ ਅੱਜ ਤੱਕ ਕਿੰਝ ਦੀ ਹੁੰਦੀ ਸੀ? ਚਰਖੇ ਦੀ ਆਵਾਜ਼ ਬੜੀ ਸੀ ਨਾ, ਉਹ ਤਾਂ ਕੁੜੀਆਂ ਨੇ ਲਾਲ ਤੂੰ ਫਲਾਣੀਆਂ ਦਾਣੇ ਪਨਾ ਰੱਖੀ ਅੱਜ ਤੇਰੇ ਵਾਲ ਫੋਰਾ ਠੀਕ। ਅੱਛਾ ਇਹ ਦੱਸੋ ਉਦੋਂ ਪਿੰਡ ਦੇ ਜਿਹੜੇ ਬਾਲ ਹੁੰਦੇ ਸਨ ਨਿੱਕੇ ਉਹ ਕਿਸੇ ਵੀ ਵਡੇਰੇ ਦੀ ਕਿੰਨੀ ਕੁ ਇੱਜ਼ਤ ਕਰਦੇ ਹੁੰਦੇ ਸਨ? ਬੜੀ ਇੱਜ਼ਤ ਕਰਦੇ ਸਨ, ਕਿਸੇ ਨੂੰ
ਹੁਣ ਤੇ ਇਹ ਸੀ ਕੋਈ ਨਹੀਂ ਕਰਦਾ ਬੜੀ ਕਰਦੇ ਵਡੇਰੇ ਜੀ ਠੀਕ ਹੈ ਵਡੇਰਿਆਂ ਵੀ ਨਿੱਕਿਆਂ ਦੀ ਬੜੀ ਇੱਜ਼ਤ ਕਰਦੀ ਬਾਲਾਂ ਦੀ ਚਲੋ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਆਇਆ ਸੀ ਉਹ ਪੂਰੀ ਹੋ ਗਈ ਹੈ ਜੀ ਤੇ ਤੁਹਾਡੀ ਬੜੀ ਬੜੀ ਮਿਹਰਬਾਨੀ ਤੁਸੀਂ ਚਲੋ ਮਿਹਰਬਾਨ ਗੱਲਬਾਤ ਕੀਤੀ ਚਲੋ ਅੱਲਾਹ ਪਾਕ ਹੈ